ਸਰਕਾਰੀ ਮਾਤਾ ਸਰਦਾ ਸਾਡੇ
ਸਾਨੂੰ ਸਰੀਰਕ ਤੌਰ ਤੇ ਉਸ ਅਕਾਲ ਪੁਰਖ ਜਗ੍ਹਾ ਦੇ ਵਿੱਚ ਜਾ ਸਕਦੇ ਨੇ। ਆਪਾਂ ਸਮੁੱਚੇ ਇਲਾਕੇ ਤੋਂ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਸਾਖ ਸੰਬੰਧੀ ਔਰ ਉਸ ਜੁਗਲ ਭਾਈਚਾਰੇ ਦੇ ਵੱਖ ਵੱਖ ਸੰਸਥਾਵਾਂ ਦੇ ਮੁਖੀ ਸਮਾਜਿਕ ਸਹਿਯੋਗ ਧਾਰਮਿਕ ਜਥੇਬੰਦੀਆਂ ਔਰ ਸਪੋਰਟਸ ਕਲੱਬਾਂ ਦੇ ਬਹੁਤ ਸਾਰੇ ਨੁਮਾਇੰਦੇ ਤੇ ਪ੍ਰਧਾਨ ਇਸ ਸ਼ੋਕ ਮਿਸ਼ਰਾ ਦੇ ਵਿੱਚ ਉਹ ਸਾਡੀ ਸਰਕਾਰ ਦੇ ਭੈਣ ਨੂੰ ਜਿੱਥੇ ਆਪਾਂ ਸਤਿਕਾਰ ਭੇਟ ਕਰਦੇ ਲਈ ਪੁੱਜੇ ਹਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੁੱਜੇ ਹਾਂ। ਆਪਾਂ ਸਾਰੇ ਇਸ ਲੰਗਰ ਦਾ ਜੋ ਬਹੁਤ ਹੀ ਵਧੀਆ ਪਰਿਵਾਰ ਹੈ ਜਿਸ ਪਰਿਵਾਰ ਦੀ ਇਸ ਲੰਗਰ 'ਚ ਔਰ ਨਾਲ ਦੇ ਲੰਗਰਾਂ ਦੇ ਵਿੱਚ ਇੱਕ ਸ਼ੋਭਾ ਹੈ ਇਹਨਾਂ ਦਾ ਮਿਲਵਰਤਨ ਇਹਨਾਂ ਦੇ ਕਾਰੋਬਾਰ ਨੂੰ ਕਰਨ ਦਾ ਤਰੀਕਾ ਇੱਕ ਬਹੁਤ ਵਧੀਆ ਰੰਗ ਪਛਾਣਿਆ
ਉਕਦੇ ਉਕਦੇ ਪ੍ਰੰਤੂ ਇਹ ਜਿਹੜੀ ਅਵਸਥਾ ਹੈ ਗੁਰਮੁਖ ਹੋਵੇ ਸੋ ਭਾਣਾ ਹੋਵੇ ਜਿਹੜੇ ਗੁਰਮੁਖ ਹੁੰਦੇ ਜਿਹਨਾਂ ਦੇ ਗੁਰੂ ਕਿਰਪਾ ਕਰਦੇ ਆ ਸਾਡੀ ਅਵਸਥਾ ਨਹੀਂ ਅਸੀਂ ਜੋ ਪਰਮੇਸ਼ੁਰ ਦੇ ਪਾਣੀ ਨੂੰ ਮਿੱਠਾ ਕਰਕੇ ਬਣ ਸਕੀਏ ਪਛਾਤਾ
Let's go.
Thank you.
Bye.
Oh,
ਸਭਾ ਸੇ ਤੁਰ ਜਾਂਦਾ ਹੈ। ਪਾਣਾ ਮਿੱਠਾ ਕਰਕੇ ਮਰਨਾ ਇਹ ਕਹਿਣਾ ਬੜਾ ਆਸਾਨ ਹੈ। ਪਾਣਾ ਮਰਨਾ ਦਾ ਬਸ ਬਖਸ਼ਿਸ਼ ਕਰੋ। ਆਓ ਅਖੀਰ ਦੇ ਵਿੱਚ ਆਪਾਂ ਸਾਰੀ ਸੰਗਤ ਰਾਹ ਲੈ ਕੇ ਅਰਦਾਸ ਕਰੀਏ। Thank you.
I'm a man of the world.
Yeah.
Thank you.
बैठा के लगरे धर्म पत्नी और सब के
प्यारे बच्चे विकमल के चरण और साकेशु की बहन जिन्हें माता जिसनु के मैं एक बहुत ही सत्कार होते संस्कारी माता आ सकता साढ़े कौन शरीर तौर पर उस अकाल प्रकृति का इंतजार करते हैं आप समुचे इलाके तो जिथे उन्होंने रिश्तेदार साग संबंधी और उस जुड़े भाईचारे के वक् वक् संस्थावान दुखी समाज सहयोग धार्मिक जथेबंदियां और स्पोर्ट्स क्लबों के बहुत सारे नुमाइंदे ते प्रधान इस सोग मिश्रा के विच ਉਹ ਸਾਡੀ ਸਰਕਾਰ ਦੇ ਭੈਣ ਨੂੰ ਜਿੱਥੇ ਆਪਾਂ ਸਤਿਕਾਰ ਭੇਟ ਕਰਦੇ ਲਈ ਪੁੱਜੇ ਹਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੁੱਜੇ ਹਾਂ ਉੱਥੇ ਸਮੁੱਚੇ ਵਰਮਾ ਪਰਿਵਾਰ ਦੇ ਨਾਲ ਜੋ ਭਾਣਾ ਬਾਪੇ ਹੈ ਉਸ ਦੁੱਖ ਨੂੰ ਮਿਟਾਉਣ ਦੇ ਲਈ ਆਪਾਂ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਨਮਸਕਾਰ ਕੀਤਾ ਹੈ ਸਮੂਹ ਪਰਿਵਾਰ ਗੁਰੂ ਮਹਾਰਾਜ ਦਾ ਹਮੇਸ਼ਾ ਉੱਤੇ ਆਸਰਾ ਰੱਖਦਾ ਹੈ ਤੇ ਗੁਰੂ ਘਰ ਦਾ ਅਨੰਤ ਸੇਵਕ ਹੈ ਮਾਤਾ ਜੀ ਦੀਆਂ ਸਮੁੱਚੀਆਂ ਜੋ ਅੰਤਮ ਰਸਮਾਂ ਹਨ ਗੁਰੂ ਮਰਿਆਦਾ ਦੇ ਅਨੁਸਾਰ ਪਰਿਵਾਰ ਵੱਲੋਂ ਨਿਭਾਈਆਂ ਗਈਆਂ ਨੇ ਆਪਣੇ ਗ੍ਰਹਿ ਵਿਖੇ ਇਸ ਦੁੱਖ ਦੀ ਘੜੀ ਦੇ ਵਿੱਚ ਉਸ ਪਰਮਾਤਮਾ ਦੇ ਉੱਤੇ ਆਸਰਾ ਰੱਖਦਿਆਂ ਹੋਇਆਂ ਉਸ ਮਹਾਨ ਸ਼ਖਸੀਅਤ ਨੂੰ ਆਪਣਾ ਸਤਿਕਾਰ ਭੇਟ ਕਰਦਿਆਂ ਹੋਇਆਂ ਆਪਣੇ ਗ੍ਰਹਿ ਵਿਖੇ ਪਾਵਨ ਬਾਣੀ ਦੇ ਸਹਿਜ ਪਾਠ ਪ੍ਰਣਾਮ ਕਰਵਾਏ ਸਨ ਗੁਰੂ ਮਹਾਰਾਜ ਦੇ ਪਾਲ ਬਖਸ਼ੇ ਦੇ ਸਤਿਕਾਰ ਅੰਮ੍ਰਿਤ ਵੇਲੇ ਬਾਣੀ ਦੇ ਭੋਗ ਪਾਏ ਹਨ ਔਰ ਇਸ ਪਾਵਨ ਦਰਬਾਰ ਦੇ ਅੰਦਰ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪਾਂ ਨੇ ਕੀਰਤਨ ਸਰਵਣ ਕੀਤਾ ਮੇਰੇ ਕੋਲ ਸਮਾਜ ਦੇ ਤੌਰ ਤੇ ਇਹੋ ਜਿਹੇ ਸ਼ਬਦ ਨਹੀਂ ਜਿਸ ਦੇ ਨਾਲ ਮੈਂ ਇਸ ਦੁਖਾਂਤ ਨੂੰ ਬਿਆਨ ਕਰ ਸਕਾਂ ਪਰ ਗੁਰੂ ਮਹਾਰਾਜ ਦਾ ਸ਼ਬਦ ਹੈ ਜਿਵ ਜਿਵ ਤੇਰਾ ਹੁਕਮ ਜਿਵੇਂ ਜਿਵ ਹੋਵਣਾ ਜੈ ਜੈ ਰੱਖੇ ਆਪ ਤੇ ਜੈ ਗੁਰੋਵਣਾ ਗੁਰੂ ਮਹਾਰਾਜ ਨੂੰ ਜਿਸ ਤਰ੍ਹਾਂ ਦਾ ਭਾਣਾ ਚੰਗਾ ਲੱਗਿਆ ਉਸ ਨੇ ਬਤਾਇਆ ਪਰ ਪਰਿਵਾਰ ਨੂੰ ਇਸ ਤੋਂ ਵੱਡਾ ਹੋ ਕੇ ਬਹੁਤ ਵੱਡਾ ਦੁੱਖ ਲੱਗਦਾ ਹੈ ਜਦੋਂ ਬਹੁਤ ਹੀ ਸੰਸਕਾਰੀ ਮਾਤਾ ਸਾਡੇ ਸਮਾਜ ਦੇ ਅੰਦਰੋਂ ਸਰੀਰਕ ਤੌਰ ਤੇ ਸਾਡੇ ਕੋਲੋਂ ਨਿਕਲ ਜਾਂਦੀ ਹੈ ਪਰਿਵਾਰ ਭਾਵੇਂ ਸਮੁੱਚਾ ਹੀ ਬਹੁਤ ਹੀ ਸਤਿਕਾਰਯੋਗ ਹੈ ਮੈਂ ਸਮਝਣਾ ਗੁਰੂ ਮਹਾਰਾਜ ਦੇ ਪਰਿਵਾਰ ਦੇ ਉੱਪਰ ਬਖਸ਼ਿਸ਼ ਹੈ ਕਿ ਸਰਦਾਰ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਵਰਮਾ ਜਿਨ੍ਹਾਂ ਦਾ ਹੁਣ ਹਰ ਸਪੁੱਤਰ ਇੱਕ ਸਪੂਤ ਬਣ ਕੇ ਇਸ ਸਮਾਜ ਦੇ ਅੰਦਰ ਵਿਚਰ ਰਿਹਾ ਹੈ ਉਸ ਤੋਂ ਉਪਰੰਤ ਸਾਡੇ ਕਿਸ਼ਨ ਲਾਲ ਜੀ ਦੇ ਸਪੁੱਤਰ ਔਰ ਬੇਟੀ ਗੁਰਸ਼ਰਨ ਤੇ ਗੁਰਕਮਲ ਉਹ ਵੀ ਇਸ ਦੇ ਮੈਂ ਸਬੂਤ ਬਣ ਕੇ ਸਮਾਜ ਦੇ ਅੰਦਰ ਇੱਕ ਉੱਚੀਆਂ ਤੇ ਸੁੱਚੀਆਂ ਜੋ ਕਲੰਕਾਂ ਦੇ ਉੱਪਰ ਰਹੇ ਜੇਕਰ ਇਹ ਵਧੀਆ ਸਮਾਜ ਦੇ ਅੰਦਰ ਬੱਚੇ ਆਪਣਾ ਜੀਵਨ ਬਸਰ ਕਰ ਰਹੇ ਨੇ ਔਰ ਤੁਹਾਡਾ ਸਾਰਿਆਂ ਦਾ ਪਿਆਰ ਇਸ ਪਰਿਵਾਰ ਨੇ ਲਿਆ ਤਾਂ ਇਸ ਦੇ ਵਿੱਚ ਬਹੁਤ ਵੱਡਾ ਰੋਲ ਉਸ ਮਾਤਾ ਪਰਮਿੰਦਰ ਕੌਰ ਦਾ ਵੀ ਹੈ ਕਿਉਂਕਿ ਜਿਸ ਨੇ ਆਪਣੇ ਬੱਚਿਆਂ ਨੂੰ ਜਿੱਥੇ ਆਪਣਾ ਰੋਜ਼ੀ ਰੋਟੀ ਤੇ ਰੁਜ਼ਗਾਰ ਕਰਨ ਦੇ ਲਈ ਕਾਬਲ ਬਣਾਇਆ ਉੱਥੇ ਉਸ ਤੋਂ ਵੀ ਵੱਡੀ ਸੇਵਾ ਸਾਡੇ ਸਮਾਜ ਦੇ ਲਈ ਸਮਾਜਿਕ ਖੇਤਰ ਦੇ ਅੰਦਰ ਵੀ ਇਸ ਪਰਿਵਾਰ ਵੱਲੋਂ ਹਮੇਸ਼ਾ ਹੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਹੈ ਉਹ ਪਾਇਆ ਜਾਂਦਾ ਹੈ ਹਰੇਕ ਸਪੋਰਟਸ ਕਲੱਬ ਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਜਿਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਬੱਚੇ ਆਪੋ ਆਪਣੇ ਥਾਂ ਤੇ ਭਾਵੇਂ ਸੈੱਟ ਨੇ ਬਹੁਤ ਵਧੀਆ ਉਹਨਾਂ ਦਾ ਆਪਣਾ ਸਟੇਟਸ ਹੈ ਪਰ ਫਿਰ ਵੀ ਇਸ ਪਰਿਵਾਰ ਦੇ ਉੱਪਰ ਬਹੁਤ ਵੱਡਾ ਭਾਣਾ ਹੈ ਬਹੁਤ ਵੱਡਾ ਲਖਾਂਤ ਹੈ ਇਸ ਨੂੰ ਆਪਾਂ ਸ਼ਬਦਾਂ ਦੇ ਅੰਦਰ ਬਿਆਨ ਨਹੀਂ ਕਰ ਸਕਦੇ ਪਰ ਫਿਰ ਵੀ ਮੈਂ ਗੁਰੂ ਮਹਾਰਾਜ ਦੀ ਪਾਵਨ ਵਿੱਚ ਹਜ਼ੂਰੀ ਦੇ ਅੰਦਰ ਤੁਹਾਡੇ ਸਾਹਮਣੇ ਕਰਨੋਂ ਕੀਤੀ ਅਰਦਾਸ ਕਿ ਹੇ ਅਕਾਲ ਪੁਰਖ ਉਸ ਵਿਛੜੀ ਆਤਮਾ ਨੂੰ ਆਪਣੇ ਚਰਨ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰੀ ਔਰ ਪਰਿਵਾਰ ਦੇ ਉੱਪਰ ਇਹੋ ਜਿਹੀ ਬਖਸ਼ਿਸ਼ ਕਰੀ ਕਿਰਪਾ ਕਰੀ ਕਿ ਇਸ ਦੁਖਾਂਤ ਨੂੰ ਆਪਣੇ ਮੋਢਿਆਂ ਦੇ ਉੱਪਰ ਸਹਿ ਸਕਣ ਔਰ ਆਪਣਾ ਜੀਵਨ ਹੈ
ਉਸ ਨੂੰ ਵਧੀਆ ਤਰੀਕੇ ਦੇ ਨਾਲ ਅੱਗੇ ਤੋਰ ਸਕਣ। ਸੋ ਬਹੁਤ ਵੱਡਾ ਵਖਾਣ ਤੁਸੀਂ ਸਾਰਿਆਂ ਨੇ ਇਸ ਪਰਿਵਾਰ ਦੇ ਨਾਲ ਆਪਣੀ ਹਮਦਰਦੀ ਪ੍ਰਗਟ ਕੀਤੀ ਹੈ, ਦੁੱਖ ਮਨਾਇਆ। ਮੈਂ ਸਮਝਿਆ ਕਿ ਇਸ ਪਰਿਵਾਰ ਦਾ ਤੁਹਾਡੀ ਹਾਜ਼ਰੀ ਦੇ ਨਾਲ, ਤੁਹਾਡੀ ਸਮੂਹੀਅਤ ਦੇ ਨਾਲ ਜ਼ਰੂਰ ਪ੍ਰਭਾਵ ਦੁੱਖਾ ਕੱਟੇਗਾ। ਸੋ ਮੈਂ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਾਂ ਭਾਈ ਸਾਹਿਬ ਭਾਈ ਹਰਬੰਸ ਲਾਲ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਕਿ ਉਹ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਵੀ ਕਰਨਗੇ। ਔਰ ਉਸ ਸਾਡੀ ਸਰਕਾਰ ਜੋ ਭੈਣ ਬੀਬੀ ਪਰਮਿੰਦਰ ਕੌਰ ਨੂੰ ਸਮੁੱਚੀ ਸੰਗਤ ਵੱਲੋਂ ਸ਼ਰਧਾ ਦੇ ਤੌਰ ਵੀ ਭੇਟ ਕਰਨਗੇ। ਮੈਂ ਸਤਿਕਾਰ ਸਹਿਤ ਬੇਨਤੀ ਕਰਾਂ ਸਾਡੇ ਸਰਕਾਰ ਜੋ ਸ੍ਰੀ ਹਰਬੰਸ ਲਾਲ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ। ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪੂਰੀ ਜੁਗਤ ਜੀ ਮਨ ਸਰਕਾਰ ਜੋ ਸਤਿ ਸ੍ਰੀ ਜੀ ਅਤੇ ਅੱਜ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਇਸ ਲੰਗਰ ਦਾ ਜੋ ਬਹੁਤ ਹੀ ਵਧੀਆ ਪਰਿਵਾਰ ਹੈ, ਜਿਸ ਪਰਿਵਾਰ ਦੀ ਇਸ ਲੰਗਰ 'ਚ ਔਰ ਨਾਲ ਦੇ ਲੰਗਰਾਂ ਦੇ ਵਿੱਚ ਇੱਕ ਸ਼ੋਭਾ ਹੈ, ਇਹਨਾਂ ਦਾ ਮਿਲਵਰਤਨ, ਇਹਨਾਂ ਦੇ ਕਾਰੋਬਾਰ ਨੂੰ ਕਰਨ ਦਾ ਤਰੀਕਾ ਇੱਕ ਬਹੁਤ ਵਧੀਆ ਵਿਸ਼ਵਾਸ ਉਸ ਪਰਿਵਾਰ ਨੇ ਬਣਾਇਆ। ਉਸ ਪਰਿਵਾਰ ਦੀ ਅੱਜ ਮੈਨੂੰ ਬੜਾ ਦੁੱਖ ਹੋ ਰਿਹਾ, ਜਿੱਥੇ ਪਹਿਲੀ ਵਾਰ ਉੱਥੇ ਦਰਸ਼ਨ ਕਰਨ ਵਾਸਤੇ ਅਸੀਂ ਹਸਪਤਾਲ ਗਏ ਖਬਰ ਲੈਣ ਵਾਸਤੇ, ਉਨੀ ਤਾਂ ਨਹੀਂ ਸਾਡੇ ਨਾਲ ਕੋਈ ਗੱਲ ਤਾਂ ਨਹੀਂ ਕੀਤੀ, ਮਗਰ ਅਸੀਂ ਦੇਖ ਕੇ ਦੇਖਿਆ ਘਬਰਾਹਟ ਹੋ ਗਈ ਮਨ ਨੂੰ। ਅਤੇ ਪੰਜ ਸੱਤ ਦਿਨਾਂ ਦੇ ਅੰਦਰ ਹੀ ਉਹ ਐਡੀ ਵੱਡੀ ਬਿਮਾਰੀ ਦੀ ਕੋਈ ਦਵਾਈ ਵੀ ਲੱਗੀ, ਹਸਪਤਾਲਾਂ 'ਚ ਵੀ ਲੈ ਕੇ ਗਏ, ਜੋ ਵੀ ਵੱਡੀ ਤੋਂ ਵੱਡੀ ਕੋਸ਼ਿਸ਼ ਕਰਨੀ ਸੀ ਰਿਸ਼ੀ ਜੀ ਨੇ ਕਰੀ ਹੈ, ਔਰ ਹਰ ਵੱਡੀ ਤੋਂ ਵੱਡੀ ਥਾਂ 'ਤੇ ਲੈ ਕੇ ਗਏ। ਅਸੀਂ ਰਾਹ ਤੋਂ ਵਾਪਸ ਆ ਰਹੇ ਸੀਗੇ, ਹਲੇ ਗ੍ਰਾਹਾਂ ਵੀ ਬੰਦੇ ਸੀ, ਉਹ ਕਦੇ ਵੀ ਉਹਦਾ ਡੈਥ ਡਿਕਲੇਅਰ ਕਰਤੀ ਉਹਨਾਂ ਨੇ ਡਾਕਟਰ। ਸੋ ਮੇਰੇ ਕਹਿਣ ਦਾ ਭਾਵ ਮੈਂ ਤਾਂ ਇੱਕ ਵਾਰ ਇਹ ਕਹੂੰਗਾ ਕਿ ਜਿਹੜੇ ਵੀ ਇਹ ਹਸਪਤਾਲ ਪ੍ਰਾਈਵੇਟ ਆ ਹੋਰ, ਇਹਦਾ ਇੱਕ ਲੁੱਟ ਦਾ ਇਹਨਾਂ ਨੇ ਲਾਇਸੈਂਸ ਲਿਆ ਹੋਇਆ, ਪੈਸੇ ਤਾਂ ਲੈ ਲਾਂ ਕਿ ਸਹੀ ਗਾਈਡ ਨਹੀਂ ਕਰਦੇ। ਇੱਥੇ ਕਿ ਉਹ ਤਕਲੀਫਾਂ ਕਹਾਣੀਆਂ ਗੱਲਾਂ ਬਾਤ ਹੋਰ ਯਾਦਗੀ ਜਾਣਗੇ, ਮਤਲਬ ਮੇਰੇ ਕਹਿਣ ਦਾ ਭਾਵ ਮਹਾਂਮਾਰੀ ਨੂੰ, ਗਰੀਬ ਆਦਮੀ ਨੂੰ, ਮਹਾਂਮਾਰੀ ਨੂੰ ਅੱਜ ਦੇ ਸਮੇਂ 'ਚ ਆਪਣਾ ਜਿਹੜਾ ਹੈ ਹਸਪਤਾਲ 'ਚ ਲਾ ਕੇ ਜਾ ਕੇ ਇਲਾਜ ਕਰਾਉਣਾ ਬੜਾ ਮੁਸ਼ਕਲ ਹੈ। ਇਹ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਸੀਗਾ, ਤਾਂ ਕਿ ਜੋ ਆਉਣ ਵਾਲਾ ਸਮਾਜ ਹੈ ਉਹਦੇ ਅੰਦਰ ਇਹ ਤਾਂ ਸਾਡਾ ਡਾਕਟਰ ਬਣ ਗਿਆ ਹੈ, ਅਤੇ ਸਾਡੇ ਬਹੁਤ ਮੁੰਡੇ ਜਿਹੜੇ ਨੌਜਵਾਨ ਨੇ ਉਹ ਪੜ੍ਹਨ ਤੋਂ ਬਾਅਦ ਡਾਕਟਰੀ ਪੈ ਜਾਂਦੇ ਹੈ, ਉਹਨਾਂ ਦੀ ਸੋਚ ਜਿਹੜੀ ਹੈ ਸਾਨੂੰ ਸਾਰਿਆਂ ਨੂੰ ਰਲ ਕੇ ਜਿੰਨੀ ਵਧੀਆ ਬਣਾਵਾਂਗੇ ਉਹਨਾਂ ਸਮਾਜ ਨੂੰ ਹੌਸਲਾ ਅਤੇ ਹਿੰਮਤ ਮਿਲੂਗੀ। ਸੋ ਪਰਮਿੰਦਰ ਕੌਰ ਦੀ ਜਿਹੜੀ ਬੇਬਖਤੀ ਮੌਤ ਹੈ ਉਹਨੇ ਸਾਰੇ ਇਲਾਕੇ ਨੂੰ ਲਾ ਕੇ ਰੱਖਤਾ, ਔਰ ਬਹੁਤ ਨਿੱਘ ਪਿਆਰ ਜਿਵੇਂ ਮੈਂ ਕਹੂੰਗਾ ਕਿ ਮੈਂ ਦੇਖ ਰਿਹਾ ਸੀ ਮੇਰੇ ਤੋਂ ਪਹਿਲਾਂ ਪਾਠੀ ਸਿੰਘ ਸਵਾਨਾ ਨੇ ਪਾਠ ਕਰਕੇ ਔਰ ਅਗਨ ਸਿੰਘ ਸਵਾਨਾ ਨੇ ਬਹੁਤ ਵਧੀਆ ਤਰੀਕੇ ਨਾਲ ਰਾਜਨੀ ਕੀਰਤਨ ਰਾਹੀਂ ਬੀਬਾ ਪਰਮਿੰਦਰ ਕੌਰ ਸਾਡੀ ਸਰਕਾਰ ਨੂੰ ਭੈਣ ਇਹਨਾਂ ਨੂੰ ਸ਼ਬਦ ਦੇ ਫੁੱਲ ਇਹਨਾਂ ਨੇ ਭੇਟ ਕੀਤੇ। ਬੜੀ ਵੱਡੀ ਗਿਣਤੀ ਵਿੱਚ ਮੈਂ ਦੇਖ ਰਿਹਾ ਇਲਾਕੇ ਦੇ ਲੋਕ ਇੱਥੇ ਆਏ ਹਨ, ਇਹ ਪਰਿਵਾਰ ਦਾ ਪਿਆਰ ਹੈ, ਪਰਿਵਾਰ ਦਾ ਸਤਿਕਾਰ ਹੈ, ਇੱਕ ਵਿਸ਼ਵਾਸ ਨੂੰ ਲੋਕਾਂ ਦੇ ਅੰਦਰ ਬਣਾਉਣਾ ਬਹੁਤ ਮਿਹਨਤ ਲੱਗਦੀ ਹੈ। ਇਹੀ ਜਿਹੜਾ ਵਿਸ਼ਵਾਸ ਹੈ ਇਹੀ ਪਰਮਾਤਮਾ ਦਾ ਰੂਪ ਹੈ, ਜਿਵੇਂ ਕਹਿੰਦੇ ਗੱਲ ਇਸ ਗੋਡ ਗੋਡ ਇਸ ਦਾ ਪਿਆਰ ਹੀ ਪਰਮਾਤਮਾ ਹੈ, ਪਰਮਾਤਮਾ ਹੀ ਪਿਆਰ ਹੈ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਇਸ ਪਰਿਵਾਰ ਦੇ ਵਿੱਚ ਰਹਿ ਕੇ, ਕਿਉਂਕਿ ਘਰ ਦਾ ਜਿਹੜਾ ਨਾਮ ਉੱਚਾ ਹੁੰਦਾ ਉਹ ਔਰਤ ਦੇ ਸਿਰ 'ਤੇ ਹੁੰਦਾ ਹੈ, ਔਰ ਖਾਏ ਗਏ ਉੱਚਾ ਪਾਣੀ ਵੀ ਕੁਛ ਕੁਛ ਪ੍ਰਤੀਕ ਕਰਨੀ ਕੋਈ ਵੀ ਵਾਧੂ ਹੁੰਦਾ, ਚਾਹੇ ਉਹਨਾਂ ਦਾ ਕੰਮ ਧੰਦੇ ਨਾਲ ਸੰਬੰਧ ਹੈ, ਚਾਹੇ ਪਰਿਵਾਰਕ ਤੌਰ 'ਤੇ ਕੋਈ ਸੰਬੰਧ ਹੈ, ਤਾਂ ਔਰਤ ਦਾ ਆਪਣੇ ਵਿੱਚ ਬਹੁਤ ਵੱਡਾ ਰੋਲ ਹੈ। ਮਤਲਬ ਮੈਂ ਜਿਤਨੀ ਵਾਰੀ ਵੀ ਘਰ ਆਏ ਪਵਿੱਤਰ ਕੌਰ ਮੂੰਹ 'ਚੋਂ ਕਦੇ ਬੋਲ ਨਹੀਂ ਸੁਣਿਆ, ਮਗਰ ਹਰ ਚੀਜ਼ ਹਾਜ਼ਰ। ਸੋ ਇਹੋ ਜਿਹਾ ਪਰਿਵਾਰ, ਇਹੋ ਜਿਹੀ ਸੋਚ, ਜਿਵੇਂ ਸਾਡੇ ਰਾਕੇਸ਼ ਸਿੰਘ ਸਵਾਨ ਕਹਿ ਰਹੇ ਸੀ ਕਿ ਕੀਰਤਨ ਦਾ ਬੜਾ
ਇਹਨੂੰ ਸ਼ੌਂਕ ਸੀ ਬੜੀ ਸ਼ਰਧਾ ਦੇ ਨਾਲ ਕੀਰਤਨ ਕਰਦੀ ਸੀ। ਇਹ ਗੱਲਾਂ ਅਕਾਲ ਪੁਰਖ ਵੱਲੋਂ ਬਖਸ਼ਿਸ਼ ਹੁੰਦੀਆਂ ਨੇ। ਪਰਮਾਤਮਾ ਨਾਲ ਜੁੜਨਾ, ਪਰਮਾਤਮਾ ਦੀ ਬਾਣੀ ਦਾ ਪ੍ਰਕਾਸ਼ ਜੋ ਹੈ ਉਹਨੂੰ ਹੋਰ ਸੁੰਦਰ ਬਣਾਉਣਾ, ਔਰ ਹਮੇਸ਼ਾ ਦਿਨ ਰਾਤ ਗੁਰੂ ਮਹਾਰਾਜ ਦੀਆਂ ਕੁਰਬਾਨੀਆਂ, ਗੁਰੂ ਮਹਾਰਾਜ ਦਾ ਇਤਿਹਾਸ, ਉਹਨਾਂ ਬਾਰੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਉਹਨਾਂ ਬਾਰੇ ਇਹ ਗੱਲਾਂ ਸਾਰੀਆਂ ਜੋ ਵਿਅਕਤੀ ਕਰਦੇ ਨੇ ਉਹਨਾਂ ਨੂੰ ਬੜੀ ਸ਼ਕਤੀ ਮਿਲਦੀ ਹੈ। ਪਰਮਾਤਮਾ ਆਪ ਨਾ ਕਹਿਤਾ, ਮਤਲਬ ਪਤਾ ਨਹੀਂ ਉਹ ਕਿਹੜਾ ਸਮਾਂ ਸੀਗਾ ਕਿ ਕਿਹੜੇ ਕਾਰਨਾਂ ਕਰਕੇ ਕੀ ਗੱਲ ਹੋਈ ਹੈ, ਬੇਗਤ ਦੀ ਇਹ ਮੌਤ ਗੁਰਵਿੰਦਰ ਕੌਰ ਦੀ ਹੋਈ। ਪੂਰੇ ਸਾਰੇ ਇਲਾਕੇ 'ਚ ਇਹ ਬਹੁਤ ਵੱਡੀ ਸੋਗ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ। ਸੋ ਮੈਨੂੰ ਇਸ ਪਰਿਵਾਰ ਵਾਲੇ ਦਾ ਮੈਂ ਦੱਸ ਕੇ ਇੱਦਾਂ ਕਿ ਬਹੁਤ ਵਧੀਆ ਵਾ, ਬੜਾ ਨੇਕ ਇਸ ਨਗਰ ਦਾ ਇਹ ਪਰਿਵਾਰ ਹੈ, ਬੜਾ ਪਿਆਰ ਦੇ ਕੇ ਸਤਿਕਾਰ ਇਹਨਾਂ ਨੇ ਬਣਾਇਆ। ਮਤਲਬ ਇਸ ਮੌਤ ਦੇ ਨਾਲ ਜਦੋਂ ਇਸ ਪਰਿਵਾਰ ਨੂੰ, ਮਾਤਮਾ ਪਰਿਵਾਰ ਨੂੰ, ਸਾਡੇ ਮਾਮਾ ਜੀ ਸੁਰਜੀਤ ਜੀ, ਉਹਨਾਂ ਨੂੰ ਬਹੁਤ ਵੱਡਾ ਘਾਟਾ। ਕ੍ਰਿਸ਼ਨ ਜੀ, ਉਹਨਾਂ ਦੇ ਨਾ ਬੇਟੇ ਬੇਟੀਆਂ, ਉਹਨਾਂ ਨੂੰ ਕਿੱਡਾ ਵੱਡਾ ਘਾਟਾ। ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਪਿੰਡ ਵਾਲਿਆਂ ਨੂੰ, ਕਦੇ ਨਾ ਪੂਰਾ ਹੋਣ ਵਾਲਾ ਪਰਮਿੰਦਰ ਕੌਰ ਦੇ ਜਾਣ ਨਾਲ ਘਾਟਾ ਪਿਆ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਇੱਥੇ ਬੈਠੇ ਹੋ, ਕਿਰਤ ਬੜੇ ਵਧੀਆ ਤਰੀਕੇ ਨਾਲ ਰਾਜੇ ਸਿੰਘ ਸੁਹਾਣਾ ਨੇ ਕੀਰਤਨ ਕੀਤਾ, ਬੜਾ ਜਿਹੜਾ ਹੈ ਸ਼ਰਧਾ ਅਤੇ ਸਤਿਕਾਰ ਦੇ ਨਾਲ ਮੁੰਡਾ ਪਰਮਿੰਦਰ ਕੌਰ ਨੂੰ ਆਪਣੀ ਸ਼ਰਧਾਂਜਲੀ ਭੇਟ ਕੀਤੀ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਤਾਂ ਇਹ ਕਹਾਂਗਾ ਕਿ ਇੱਕ ਔਰਤ ਜਿਹੜੀ ਹੈ ਉਹਦੇ ਕਈ ਰੂਪ ਨੇ, ਉਹ ਬੱਚੀ ਹੁੰਦੀ ਹੈ, ਬੇਟੀ ਹੁੰਦੀ ਹੈ, ਲੜਕੀ ਹੁੰਦੀ ਹੈ, ਵਿਆਹ ਕੇ ਆਪ ਔਰਤ ਬਣ ਜਾਂਦੀ ਹੈ, ਉਹ ਤੋਂ ਬਾਅਦ ਮਾਂ ਵੀ ਹੁੰਦੀ ਹੈ। ਇਹ ਜਿਹੜਾ ਇੱਕ ਰਿਸ਼ਤਾ ਹੈ ਸਮਾਜ ਦੇ ਅੰਦਰ, ਇੱਕ ਸਰਕਾਰ ਜੋ ਰਿਸ਼ਤਾ ਹੈ, ਮਾਂ ਦਾ, ਬੇਟੀ ਦਾ, ਔਰਤ ਦਾ ਜਿਹੜਾ ਰਿਸ਼ਤਾ ਹੈ, ਵਰਲਡ ਲੈਵਲ 'ਤੇ ਵੀ ਤੁਸੀਂ ਦੇਖਿਆ ਹੈ ਵੂਮੈਨ ਡੇ ਮਨਾਏ ਜਾਂਦੇ ਆ, ਔਰਤਾਂ ਦੇ ਦਿਹਾੜੇ ਮਨਾਏ ਜਾਂਦੇ, ਡੇ ਮਨਾਏ ਜਾਂਦੇ, ਮਦਰ ਡੇ ਮਨਾਏ ਜਾਂਦੇ, ਉਹਦਾ ਕਾਰਨ ਇਹ ਰਿਸ਼ਤਾ ਐਸਾ ਹੈ ਜੋ ਸਾਡੀ ਲੋਕ ਬਹੁਤ ਹੀ ਸਤਿਕਾਰ ਯੋਗ ਰਿਸ਼ਤਾ ਹੈ। ਪਰਮਾਤਮਾ ਦੂਸਰਾ ਰੂਪ ਹੁੰਦੀ ਹੈ, ਔਰਤ ਮਾਂ ਪਰਮਾਤਮਾ ਦਾ ਦੂਸਰਾ ਰੂਪ ਹੁੰਦੀ ਹੈ। ਸੋ ਇਸ ਕਰਕੇ ਜਿਵੇਂ ਕਿਹਾ ਗਿਆ ਕਿ ਦੇਵ ਪਿਤਾ ਕਿਸੇ ਮਾਤਾ, ਇਹ ਸਾਰਾ ਕੁਛ ਜੋ ਵੀ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਾਰਾ ਕੁਛ ਦਰਜ ਹੈ, ਆਪਾਂ ਸੁਣਦੇ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੇਰੇ ਸਾਰੇ ਇਲਾਕੇ ਨੂੰ ਵੀ ਬਾਬਾ ਰਵਿੰਦਰ ਕੌਰ ਜੀ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਤੁਸੀਂ ਜਿੰਨੇ ਵੀ ਆਏ ਹੋ ਸਾਰੇ ਇਸ ਪਰਿਵਾਰ ਨਾਲ ਜੁੜੇ ਹੋ, ਹਮਦਰਦੀ ਪ੍ਰਗਟ ਕਰਨ ਵਾਸਤੇ, ਇਸ ਪਰਿਵਾਰ ਦਾ ਜਿਹੜਾ ਬਹੁਤ ਵੱਡਾ ਇਹ ਦੁੱਖ ਹੈ ਉਸਨੂੰ ਘਟਾਉਣ ਵਾਸਤੇ ਇੱਥੇ ਆਏ ਹੋ। ਜਿਵੇਂ ਕਹਿ ਰਹੇ ਸੀ ਰਾਜੀਵ ਸਿੰਘ ਸੁਹਾਣ, ਭਾਣਾ ਮਨਾਂ ਦੀ ਜਿਹੜੀ ਸ਼ਕਤੀ ਹੈ ਉਹ ਵੀ ਗੁਰੂ ਮਹਾਰਾਜ ਦੇ ਚਰਨਾਂ ਤੋਂ ਸਾਨੂੰ ਮਿਲਦੀ ਹੈ, ਕਿਉਂਕਿ ਮੇਰਾ ਤਾਂ ਫਤਿਹਗੜ੍ਹ ਸਾਹਿਬ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ, ਉੱਥੋਂ ਅਸੀਂ ਸੇਧ ਲਈ, ਇਹ ਭਾਣਾ ਮੰਨਣਾ ਹੀ ਪੈਣਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਜੋ ਇਹ ਘਾਟਾ ਪਿਆ, ਸਾਨੂੰ ਸਾਰਿਆਂ ਨੂੰ ਭਾਣਾ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਜੋ ਵੀ ਪਰਿਵਾਰ ਨਾਲ ਜੁੜੇ ਉਹਨਾਂ ਨੂੰ ਇਹ ਭਾਣਾ ਮੰਨਣਾ ਚਾਹੀਦਾ, ਕਿ ਉਹਦਾ ਭਾਣਾ ਹੈ। ਹਰ ਇੱਕ ਪ੍ਰਾਣੀ ਨੇ ਕਿਸੇ ਨਾ ਕਿਸੇ ਰੂਪ ਵਿੱਚ ਇੱਥੋਂ ਇਸ ਦੁਨੀਆਂ ਵਿੱਚ ਚਲੇ ਜਾਣਾ, ਕਿਹੜੀ ਉਮਰ 'ਚ ਜਾਣਾ ਹੈ ਉਹ ਪਰਮਾਤਮਾ ਨੇ ਆਪਣੇ ਕੋਲ ਰੱਖੀ ਹੈ। ਸੋ ਮੈਂ ਤਾਂ ਇਹੀ ਕਹਾਂਗਾ, ਸ਼ਾਇਦ ਜਿਹਨਾਂ ਲੋਕਾਂ ਦੀ ਸਾਨੂੰ ਲੋੜ ਹੈ, ਸਮਾਜ ਨੂੰ ਲੋੜ ਹੈ, ਪਰਿਵਾਰਾਂ ਨੂੰ ਲੋੜ ਹੈ, ਸ਼ਾਇਦ ਸਾਡੇ ਨਾਲ ਵੱਧ ਲੋੜ ਉਸ ਅਕਾਲ ਪੁਰਖ ਨੂੰ ਹੋਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਰੂਪ ਦੇ ਨਾਲ ਉਹ ਸਾਡੇ ਕੋਲ ਉਹਨਾਂ ਨੂੰ ਖਾ ਕੇ ਲੈ ਗਏ। ਮੈਂ ਤਾਂ ਆਪਣਾ ਚਾਹੁੰਦਾ ਕਿ ਮੇਰੇ ਇਲੈਕਸ਼ਨ ਹੁੰਦੇ ਸੀਗੇ, ਸਾਰਾ ਪਰਿਵਾਰ ਹੀ ਕਾਰੋਬਾਰ ਛੱਡ ਕੇ ਉੱਥੇ ਮੇਰੇ ਇਲਾਕੇ 'ਚ ਲੱਗੇ ਰਹਿੰਦੇ ਸੀ, ਮੈਂ ਤਾਂ ਭੁੱਲ ਨਹੀਂ ਸਕਦਾ ਪੁਰਾਣੇ ਸਮੇਂ ਜਿਸ ਤਰੀਕੇ ਨਾਲ ਇਹਨਾਂ ਨੇ ਸਾਰ ਸਾਡਾ ਦਿੱਤਾ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹਨਾਂ ਸੰਖੇਪ ਕਰ ਸਕਦਾ ਹਾਂ, ਇਸ ਬਹੁਤ ਹੀ ਸਤਿਕਾਰ ਜੋ ਭੈਣ ਬੀਬਾ ਪਰਮਿੰਦਰ ਕੌਰ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ, ਔਰ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਸ ਮਹਾਨ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਰੱਖਿਓ, ਪਿੱਛੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੇਟਿਆਂ, ਬੇਟੀ, ਸਾਡੇ ਮਾਮਾ ਜੀ, ਇਹਨਾਂ ਦੇ ਰਿਸ਼ਤੇਦਾਰਾਂ, ਸੰਬੰਧੀਆਂ, ਨਗਰ ਵਾਸੀਆਂ, ਕਾਕਾ ਵਾਸੀਆਂ ਨੂੰ, ਸਾਨੂੰ ਸਾਰਿਆਂ ਨੂੰ ਇਸ ਅਹਿਮ ਸੂਬੇ ਨੂੰ ਸਹਿਣ ਕਰਨ ਦੀ ਸ਼ਕਤੀ ਬਖਸ਼ਿਓ। ਇਹਨਾਂ ਸ਼ਬਦਾਂ ਨਾਲ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਕਿ ਉਹਨਾਂ ਦਾ ਜੱਜ ਕਹਿ, ਔਰ ਪਰਿਵਾਰ ਵੱਲੋਂ ਜਿੰਨੀ ਵੀ ਸਾਧ ਸੰਗਤ ਇੱਕ ਇੱਕ ਕਦਮ ਚੱਲ ਕੇ ਆਈ ਹੈ ਪਰਿਵਾਰ ਦੇ ਨਾਲ, ਉਹਨਾਂ ਦਾ ਦੁੱਖ ਘਟਾਉਣ ਵਾਸਤੇ,
ਬਹੁਤ ਵੱਡਾ ਦੁੱਖ ਹੈ ਜਿਹੜਾ ਪਹਾੜ ਜਿਹੜਾ ਉਹ ਜ਼ਰੂਰ ਤੁਹਾਡੇ ਆਉਣ ਦੇ ਨਾਲ ਕੁਛ ਨਾ ਕੁਛ ਕਾਮਯਾਬ ਹੋਵੇਗਾ। ਪਰਿਵਾਰ ਹੌਸਲਾ ਤੇ ਹਰ ਕੁਛ ਦਿੱਤੀ ਆ ਕੇ ਸੋ ਸਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਸਮਰਮਾ ਪਰਿਵਾਰ ਵੱਲੋਂ ਤੁਹਾਡਾ ਮੈਂ ਧੰਨਵਾਦ ਕਰਦਾ ਹਾਂ। ਔਰ ਇਹਨਾਂ ਸ਼ਬਦਾਂ ਨਾਲ ਫਿਰ ਸ਼ਾਨਦਾਰੀ ਗੁਰੂ ਭੇਟ ਕਰਦਾ ਹੋਇਆ ਕਿ ਮੈਂ ਜਾ ਚੁੱਕਾ ਹੈ ਅਤੇ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਰੇ ਸੰਤ ਨੇ ਸਤਿਕਾਰ ਸਾਹਿਬ ਕੜਾ ਪ੍ਰਸ਼ਾਦ ਦੇ ਗ੍ਰਹਿਣ ਤੋਂ ਪ੍ਰਾਂਤ ਜੀ ਵੀ ਸੰਤ ਨੇ ਗੁਰੂ ਘਰ ਲੰਗਰ ਨਹੀਂ ਛਕਿਆ। ਗੁਰੂ ਘਰ ਲੰਗਰ ਵੀ ਜ਼ਰੂਰ ਛੱਕ ਕੇ ਜਾਣ ਪਰ ਚਾਹ ਦਾ ਲੰਗਰ ਵੀ ਸਾਰੇ ਸੰਤ ਦੇ ਤਿਆਗ ਕੀਤਾ ਗਿਆ ਚਾਹ ਦੇ ਲੰਗਰ ਵੀ ਜ਼ਰੂਰ ਛੱਕ ਕੇ ਜਾਣੇ ਹਨ। ਪਰਿਵਾਰ ਵੱਲੋਂ ਕੀਤੀ ਬੇਨਤੀ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਅ ਜੀ ਮਾੜਾ ਜਿਹਾ ਘੁੰਮ ਜਾਓ ਭਾਅ ਜੀ ਇੱਧਰ ਤੁਸੀਂ ਮਾੜਾ ਜਿਹਾ ਘੁੰਮ ਇੱਧਰ ਦੇਖੋ ਇੱਧਰ ਸਾਹਮਣੇ ਠੀਕ ਹੈ ਬਾਈ।